ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਸਾਡਾ ਟੌਪਿਕ ਹੈ ਡੈਫੀਨੇਸ਼ਨ ਆਫ ਡਿਕਰੀ। Definition of decree ਨੂੰ ਸਮਝਣ ਤੋਂ ਪਹਿਲਾਂ let's first understand what is the meaning of decree. It says that in civil law, after a case is filed, the court finally decides who is right and who is wrong. This final decision of the court on the rights of the parties is called a decree. ਸੋ ਆਪਣੇ ਪਿਛਲੇ ਲੈਕਚਰ ਦੇ ਵਿੱਚ ਅਸੀਂ ਸਮਝਿਆ ਸੀ ਕਿ ਕੇਸ ਫਾਈਲ ਕਰਨ ਦਾ ਪ੍ਰੋਸੀਜਰ ਕੀ ਹੁੰਦਾ ਹੈ। ਸਭ ਤੋਂ ਪਹਿਲਾਂ ਸੂਟ ਇੰਸਟੀਟਿਊਟ ਕੀਤਾ ਜਾਂਦਾ ਹੈ, ਉਹ ਤੋਂ ਬਾਅਦ ਸਮਨਸ ਭੇਜੇ ਜਾਂਦੇ ਆ ਕੋਰਟ ਦੇ ਦੁਆਰਾ, ਫਿਰ ਪਲੀਡਿੰਗ ਹੁੰਦੀ ਹੈ ਤੇ ਫਰੇਮਿੰਗ ਆਫ ਇਸ਼ੂਜ਼ ਐਂਡ ਟ੍ਰਾਇਲ ਚੱਲਦਾ ਹੈ। ਠੀਕ ਹੈ, ਪਲੀਡਿੰਗ ਦੇ ਵਿੱਚ ਬੇਸਿਕਲੀ ਇੱਕ ਰਿਟਨ ਸਟੇਟਮੈਂਟ ਦਿੱਤੀ ਜਾਂਦੀ ਹੈ। ਰਿਟਨ ਸਟੇਟਮੈਂਟ ਹੁੰਦੀ ਹੈ ਡਿਫੈਂਡੈਂਟ ਦੇ ਬਿਹਾਫ ਤੇ ਪਲੇਂਟ ਫਾਈਲ ਕੀਤੀ ਜਾਂਦੀ ਹੈ ਪਲੈਂਟਿਵ ਦੇ ਬਿਹਾਫ ਤੇ। ਠੀਕ ਹੈ, ਉਹ ਤੋਂ ਬਾਅਦ ਫਰੇਮਿੰਗ ਆਫ ਇਸ਼ੂਜ਼ ਐਂਡ ਟ੍ਰਾਇਲ ਚੱਲਦਾ ਹੈ। ਫਰੇਮਿੰਗ ਆਫ ਇਸ਼ੂਜ਼ ਦੇ ਵਿੱਚ ਸਭ ਤੋਂ ਪਹਿਲਾਂ ਕੋਰਟ ਇਹ ਦੇਖਦਾ ਹੈ ਕਿ ਮੇਨ ਡਿਸਪਿਊਟ ਦਾ ਕਾਰਨ ਕੀ ਹੈ, ਵਾਟ ਇਜ਼ ਦ ਰੀਜ਼ਨ ਆਫ ਅ ਡਿਸਪਿਊਟ। ਉਸ ਨੂੰ ਸਮਝਣ ਤੋਂ ਬਾਅਦ ਫਿਰ ਟ੍ਰਾਇਲ ਕੰਡਕਟ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਜਜਮੈਂਟ ਤੇ ਡਿਕਰੀ ਪਾਸ ਕੀਤੀ ਜਾਂਦੀ ਹੈ। ਐਜ਼ ਆਈ ਹੈਡ ਟੋਲਡ ਯੂ, ਜਜਮੈਂਟ ਜਿਹੜਾ ਹੈ ਇੱਕ ਓਰਲ ਡਿਕਲੇਰੇਸ਼ਨ ਹੁੰਦੀ ਹੈ ਬਾਈ ਦ ਕੋਰਟ, ਵੇਅਰ ਇਜ਼ ਡਿਕਰੀ ਜਿਹੜੀ ਹੁੰਦੀ ਹੈ ਫਾਰਮਲੀ ਰਿਟਨ ਡਿਕਲੇਰੇਸ਼ਨ ਹੁੰਦੀ ਹੈ। ਆਫਟਰ ਦੈਟ ਐਗਜ਼ੀਕਿਊਸ਼ਨ ਆਫ ਡਿਕਰੀ ਹੁੰਦਾ ਹੈ ਤੇ ਫਿਰ ਇਫ ਰਿਕੁਆਇਰਡ ਅਪੀਲ ਫਾਈਲ ਕੀਤੀ ਜਾਂਦੀ ਹੈ। ਅਸੀਂ ਸਮਝਦੇ ਹਾਂ ਕਿ ਐਗਜ਼ੈਕਟਲੀ ਡਿਕਰੀ ਦਾ ਮਤਲਬ ਕੀ ਹੁੰਦਾ ਹੈ। ਇਹ ਕਹਿ ਰਿਹਾ ਕਿ ਇਨ ਸਿਵਲ ਲਾਅ ਆਫਟਰ ਅ ਕੇਸ ਇਜ਼ ਫਾਈਲਡ, ਇੱਕ ਵਾਰ ਜਦੋਂ ਕੇਸ ਫਾਈਲ ਹੋ ਜਾਂਦਾ ਹੈ, ਕੋਰਟ ਆਪਣਾ ਫਾਈਨਲ ਡਿਸੀਜਨ ਸੁਣਾ ਦਿੰਦਾ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਸ ਫਾਈਨਲ ਡਿਸੀਜਨ ਨੂੰ ਅਸੀਂ ਡਿਕਰੀ ਕਹਿੰਦੇ ਹਾਂ। ਠੀਕ ਹੈ, ਦਿਸ ਫਾਈਨਲ ਡਿਸੀਜਨ ਆਫ ਦ ਕੋਰਟ on the rights of the parties, ਇਸ ਨੂੰ ਕੀ ਕਿਹਾ ਜਾਂਦਾ ਹੈ, ਡਿਕਰੀ ਕਿਹਾ ਜਾਂਦਾ ਹੈ। ਇਟ ਇਜ਼ ਨਾਟ ਜਸਟ ਐਨ ਓਰਲ ਡਿਸੀਜਨ। ਇਹ ਸਿਰਫ ਇੱਕ ਓਰਲ ਡਿਸੀਜਨ ਨਹੀਂ ਹੁੰਦਾ, ਕਿਉਂਕਿ ਅਸੀਂ ਪਿਛਲੇ ਲੈਕਚਰ ਦੇ ਵਿੱਚ ਇਹੀ ਸਮਝਿਆ ਸੀ ਕਿ ਓਰਲ ਡਿਸੀਜਨ ਨੂੰ ਅਸੀਂ ਕਹਿੰਦੇ ਹਾਂ ਜਜਮੈਂਟ, ਵੇਅਰ ਐਜ਼ ਜਿਹੜਾ ਰਿਟਨ ਤੇ ਫਾਰਮਲ ਡਿਕਲੇਰੇਸ਼ਨ ਹੁੰਦੀ ਹੈ ਉਸ ਨੂੰ ਡਿਕਰੀ ਕਹਿੰਦੇ ਹਾਂ। ਠੀਕ ਹੈ, ਸੋ ਇਟ ਸੇਜ਼ ਬਟ it is not just an oral decision but a formal written declaration by the court which settles the dispute between the parties. So, a decree is basically the end product of a civil case which can be executed or can say enforced by the law. ठीक है, मीनिंग ऑफ डिक्री समझ आ गया कि डिक्री की ਹੁੰਦੀ ਹੈ ਇੱਕ ਫਾਰਮਲ ਰਿਟਨ ਡਿਕਲੇਰੇਸ਼ਨ ਹੁੰਦੀ ਹੈ ਜਿਹੜੀ ਕਿ ਕੋਰਟ ਦੇ ਦੁਆਰਾ ਦਿੱਤੀ ਜਾਂਦੀ ਹੈ ਇਨ ਦ ਐਂਡ ਆਫ ਅ ਕੇਸ। ਠੀਕ ਹੈ, ਨੈਕਸਟ ਕਮਸ ਡੈਫੀਨੇਸ਼ਨ ਅੰਡਰ ਸੈਕਸ਼ਨ 2 ਕਲੌਜ਼ 2। ਸੋ ਡਿਕਰੀ ਦੀ ਡੈਫੀਨੇਸ਼ਨ ਸੈਕਸ਼ਨ 2 ਕਲੌਜ਼ 2 ਦੇ ਅੰਡਰ ਮੈਂਸ਼ਨ ਹੈ। ਇਟ ਸੇਜ਼ ਕਿ ਜਿਹੜੀ ਐਡਜੂਡੀਕੇਸ਼ਨ ਹੈ ਕੋਰਟ ਦੀ, ਉਸ ਨੂੰ ਅਸੀਂ ਡਿਵਾਈਡ ਕਰ ਸਕਦੇ ਹਾਂ ਦੋ ਕਲਾਸਿਸ ਦੇ ਵਿੱਚ, ਪਹਿਲਾ ਡਿਕਰੀ ਤੇ ਦੂਜਾ ਆਰਡਰ। ਠੀਕ ਹੈ, ਕਿ ਜਿਹੜਾ ਕੋਰਟ ਦਾ ਡਿਸੀਜਨ ਹੈ ਉਸ ਨੂੰ ਅਸੀਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਲਿਆ, ਡਿਕਰੀ ਤੇ ਆਰਡਰ। ਸੈਕਸ਼ਨ 2 ਕਲੌਜ਼ 2 ਡਿਫਾਈਨ ਕਰਦਾ ਹੈ ਡਿਕਰੀ ਨੂੰ। ਠੀਕ ਹੈ, ਸੈਕਸ਼ਨ 2 ਕਲੌਜ਼ 2 ਆਫ ਦ ਕੋਰਟ ਡਿਫਾਈਨਸ ਦ ਡਿਕਰੀ ਇਨ ਦ ਫੋਲੋਇੰਗ ਵਰਡਸ। ਤੇ ਸੈਕਸ਼ਨ 2 ਕਲੌਜ਼ 2 ਕਹਿੰਦਾ ਹੈ ਕਿ ਡਿਕਰੀ ਮੀਨਸ ਦ ਫਾਰਮਲ ਐਕਸਪ੍ਰੈਸ਼ਨ ਆਫ ਐਨ ਐਡਜੂਡੀਕੇਸ਼ਨ। ਠੀਕ ਹੈ, ਜਿਹੜਾ ਫਾਰਮਲ ਐਕਸਪ੍ਰੈਸ਼ਨ ਮਤਲਬ ਕਿ ਰਿਟਨ ਡਿਕਲੇਰੇਸ਼ਨ ਹੁੰਦਾ ਹੈ ਕੋਰਟ ਦੇ ਦੁਆਰਾ, ਉਸ ਨੂੰ ਅਸੀਂ ਡਿਕਰੀ ਕਹਿੰਦੇ ਹਾਂ। ਵਿਚ ਸੋ ਫਾਰ ਐਜ਼ ਰਿਗਾਰਡਡ the court expressing it conclusively determines the rights of the parties. ਹੁਣ conclusively determines ਕੀ ਮਤਲਬ ਹੈ ਇਹਦਾ? ਇਟ ਮੀਨਸ ਕਿ ਇਹ ਫਾਈਨਲੀ ਡਿਸਾਈਡ ਕਰੇ ਰਾਈਟਸ ਆਫ ਦ ਪਾਰਟੀਜ਼। ਠੀਕ ਹੈ, ਕਿ ਪਾਰਟੀਜ਼ ਦੀ ਕਿਆ ਰਾਈਟਸ ਹੈ ਉਸ ਡਿਸਪਿਊਟ ਤੇ, ਉਸ ਨੂੰ ਫਾਈਨਲੀ ਡਿਸਾਈਡ ਕਰੇ। ਦੈਨ ਇਟ ਸੇਜ਼ ਵਿਦ ਰਿਗਾਰਡਸ ਟੂ ਆਲ ਔਰ ਐਨੀ ਆਫ ਦ ਮੈਟਰ ਇਨ ਕੰਟਰੋਵਰਸੀ ਇਨ ਦ ਸੂਟ ਐਂਡ ਮੇ ਬੀ ਈਦਰ ਪ੍ਰੀਲਿਮਿਨਰੀ ਔਰ ਫਾਈਨਲ। ਸੋ ਇਨ ਇਟ ਪ੍ਰੀਲਿਮਿਨਰੀ ਤੇ ਫਾਈਨਲ ਡਿਕਰੀ ਦਾ ਕੀ ਮਤਲਬ ਹੁੰਦਾ ਹੈ? ਇਹ ਕਹਿ ਰਹੇ ਹਾਂ ਕਿ ਡਿਕਰੀ ਜਿਹੜੀ ਹੈ ਅਸੀਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ, ਇੱਕ ਪ੍ਰੀਲਿਮਿਨਰੀ ਡਿਕਰੀ ਤੇ ਇੱਕ ਫਾਈਨਲ ਡਿਕਰੀ। ਪ੍ਰੀਲਿਮਿਨਰੀ ਡਿਕਰੀ ਦਾ ਮਤਲਬ ਹੁੰਦਾ ਹੈ ਕਿ ਜਦੋਂ ਕੋਰਟ ਰਾਈਟਸ ਡਿਸਾਈਡ ਕਰ ਦਿੰਦੀ ਹੈ ਪਾਰਟੀਜ਼ ਦੀ। ਠੀਕ ਹੈ, ਵੀ ਕੈਨ ਸੇ ਦੈਟ ਪ੍ਰੀਲਿਮਿਨਰੀ ਡਿਕਰੀ ਇਜ਼ ਵਨ ਵੇਅਰ ਦ ਕੋਰਟ ਡਿਸਾਈਡਸ ਦ ਰਾਈਟਸ ਆਫ ਦ ਪਾਰਟੀਜ਼ ਬਟ further proceedings are required before the court is completely disposed of. मतलब हजे बाकी दी proceedings pending है, केस जेड़ा है पूरी तरह खत्म नहीं होया, बट जेड़ी rights हैं वो कोर्ट ने पहला ही डिसाइड कर ली हैं। ठीक है, तो प्रीलिमिनरी डिक्री मतलब यही हुंदा है कि जेड़ी राइट्स पहला ही कोर्ट डिसाइड कर दिंदा है बट हले कोर्ट की प्रोसीडिंग जेड़ी है वो पेंडिंग हुंदी है, फाइनल डिसीजन अजे दिता नहीं कोर्ट ने। Let's take an example of preliminary decree. For example, there are three brothers A, B and C. ठीक है, कोर्ट डिक्री पास करता है तो कहता है ਜਿਹੜਾ A है उसनों प्रॉपर्टी ਦੇ ਵਿੱਚ हाफ शेयर्स मिलणगे। ठीक है, वेयर एज ਜਿਹੜਾ B है उसनों 1/4 शेयर मिलेगा एंड सिमिलरली C ਨੂੰ ਵੀ 1/4 शेयर मिलेगा प्रॉपर्टी ਦੇ ਵਿੱਚ। ठीक है, ਇਹ ਜਿਹੜਾ ਹੈ ਇਹਦੇ ਵਿੱਚ ਕੋਰਟ ਨੇ ਰਾਈਟਸ ਡਿਸਾਈਡ ਕਰਦੀਆਂ ਕਿ ਕਿਸ ਪਰਸਨ ਦੀ ਕਿੰਨੀ ਰਾਈਟ ਹੈ ਪ੍ਰੋਪਰਟੀ ਦੇ ਵਿੱਚ, ਬਟ ਐਕਚੁਅਲ ਡਿਸੀਜਨ ਹੈ ਜਿਹੜਾ ਲੈਂਡ ਦੇ ਉੱਤੇ ਉਹ ਹਲੇ ਵੀ ਪੈਂਡਿੰਗ ਹੈ। ਇਸ ਨੂੰ ਅਸੀਂ ਬੋਲਦੇ ਹਾਂ ਪ੍ਰੀਲਿਮਿਨਰੀ ਡਿਕਰੀ। ਨਾਓ ਕਮਸ ਫਾਈਨਲ ਡਿਕਰੀ। ਹੁਣ ਫਾਈਨਲ ਡਿਕਰੀ ਕੀ ਹੁੰਦੀ ਹੈ? ਫਾਈਨਲ ਡਿਕਰੀ
which completely dispose of the suits and nothing more is left for the court to decide. Final decree ਉਹੀ ਹੁੰਦੀ ਹੈ ਜਿਹਦੇ ਚ ਸਭ ਕੁਝ ਡਿਸਾਈਡ ਹੋ ਗਿਆ, ਠੀਕ ਹੈ, ਤੇ ਹੁਣ ਕੁਝ ਵੀ ਪੈਂਡਿੰਗ ਨਹੀਂ ਰਿਹਾ ਤੇ ਫਾਈਨਲ ਡਿਸੀਜਨ ਆ ਗਿਆ। ਲੈਟਸ ਟੇਕ ਐਨ ਐਗਜ਼ਾਮਪਲ, ਜਿਵੇਂ ਇਹਦੇ ਚ ਕੋਰਟ ਨੇ ਡਿਸਾਈਡ ਕੀਤਾ ਸੀ ਕਿ ਹਾਫ ਸ਼ੇਅਰਸ ਏ ਨੂੰ ਮਿਲਣਗੇ, 1/4 ਬੀ ਨੂੰ ਮਿਲਣਗੇ ਤੇ 1/4 ਸੀ ਨੂੰ ਮਿਲਣਗੇ, ਹਨਾ। ਇਹ ਪ੍ਰੀਲਿਮਿਨਰੀ ਡਿਸੀਜਨ ਸੀਗਾ, ਮਤਲਬ ਪ੍ਰੀਲਿਮਿਨਰੀ ਡਿਕਰੀ ਪਾਸ ਕੀਤੀ ਸੀ ਕੋਰਟ ਨੇ, ਠੀਕ ਹੈ। ਪਹਿਲਾਂ ਸਿਰਫ ਰਾਈਟਸ ਡਿਸਾਈਡ ਕੀਤੇ ਸੀ, ਬਟ ਹੁਣ ਕੀ ਕੀਤਾ ਕੋਰਟ ਨੇ, ਇਹਨਾਂ ਨੂੰ ਡਿਸਾਈਡ ਕਰਨ ਤੋਂ ਬਾਅਦ ਕਿ ਕਿਸ ਨੂੰ ਕਿੰਨੀ ਸ਼ੇਅਰਸ ਜਾਣਗੇ, ਪ੍ਰੋਪਰਟੀ ਜਿਹੜੀ ਹੈ ਕਿੰਨੇ ਪਾਰਟਸ ਦੇ ਵਿੱਚ ਡਿਵਾਈਡ ਹੋਏਗੀ, ਜਿਹੜੀ ਐਕਚੁਅਲ ਡਿਵੀਜ਼ਨ ਹੈ ਪ੍ਰੋਪਰਟੀ ਦੀ ਉਹ ਕੋਰਟ ਨੇ ਕਰਤੀ। ਇਸ ਨੂੰ ਕਰਨ ਤੋਂ ਬਾਅਦ ਕੋਰਟ ਨੇ ਅਪਾਇੰਟ ਕੀਤਾ ਕਮਿਸ਼ਨਰ ਨੂੰ ਟੂ ਫਿਜ਼ੀਕਲੀ ਡਿਵਾਈਡ ਦ ਪ੍ਰੋਪਰਟੀ, ਠੀਕ ਹੈ। ਉਹ ਆਇਆ, ਉਹਨੇ ਫਿਜ਼ੀਕਲੀ ਪ੍ਰੋਪਰਟੀ ਡਿਵਾਈਡ ਕਰਤੀ। ਹੁਣ ਵਨਸ ਦ ਪ੍ਰੋਪਰਟੀ ਇਜ਼ ਐਕਚੁਅਲੀ ਡਿਵਾਈਡਡ, ਠੀਕ ਹੈ, ਐਂਡ ਈਚ ਬ੍ਰਦਰ ਗੈਟਸ ਹਿਸ ਪੋਰਸ਼ਨ, ਜਿੱਦਾਂ ਹੀ ਆਹ ਪ੍ਰੋਪਰਟੀ ਐਕਚੁਅਲੀ ਡਿਵਾਈਡ ਹੋ ਗਈ ਤੇ ਹਰ ਬ੍ਰਦਰ ਨੂੰ ਆਪਣਾ ਜਿਹੜਾ ਪੋਰਸ਼ਨ ਹੈ ਪ੍ਰੋਪਰਟੀ ਦੇ ਵਿੱਚ ਮਿਲ ਗਿਆ, ਸ਼ੇਅਰ ਪ੍ਰੋਪਰਟੀ ਦੇ ਵਿੱਚ ਮਿਲ ਗਿਆ, ਉਸ ਤੋਂ ਬਾਅਦ ਕੋਰਟ ਜਿਹੜਾ ਹੈ ਫਾਈਨਲ ਡਿਕਰੀ ਪਾਸ ਕਰੇਗਾ, ਠੀਕ ਹੈ। ਪ੍ਰੀਲਿਮਿਨਰੀ ਡਿਕਰੀ ਦੇ ਵਿੱਚ ਕੋਰਟ ਨੇ ਸਿਰਫ ਅਜੇ ਰਾਈਟਸ ਡਿਸਾਈਡ ਕੀਤੇ ਸੀਗੇ, ਬਟ ਫਾਈਨਲ ਦੇ ਵਿੱਚ ਕੋਰਟ ਨੇ ਪੂਰੀ ਤਰ੍ਹਾਂ ਫਾਈਨਲੀ ਇਹ ਡਿਕਲੇਅਰ ਕਰਤਾ ਕਿ ਕਿਸ ਨੂੰ ਕਿੰਨੇ ਜਿਹੜੇ ਸ਼ੇਅਰਸ ਹੈ ਪ੍ਰੋਪਰਟੀ ਦੇ ਵਿੱਚ ਉਹ ਮਿਲਣਗੇ, ਠੀਕ ਹੈ। ਨੈਕਸਟ ਇਟ ਸੇਜ਼ ਇਟ ਸ਼ੈਲ ਬੀ ਡੀਮਡ ਟੂ ਇਨਕਲੂਡ ਦ ਰਿਜੈਕਸ਼ਨ ਆਫ ਅ ਪਲੇਂਟ ਐਂਡ ਦ ਡਿਟਰਮੀਨੇਸ਼ਨ ਆਫ ਐਨੀ ਆਂਸਰ ਅੰਡਰ ਸੈਕਸ਼ਨ 144। ਹੁਣ ਇਸ ਦਾ ਕੀ ਮਤਲਬ ਹੈ, ਇਹ ਕਹਿ ਰਹੇ ਹੈ ਕਿ ਜਿਹੜੀ ਡਿਕਰੀ ਹੈ ਇਹ ਕੀ ਇਨਕਲੂਡ ਕਰਦੀ ਹੈ, ਇਟ ਇਨਕਲੂਡਸ ਰਿਜੈਕਸ਼ਨ ਆਫ ਪਲੇਂਟ, ਠੀਕ ਹੈ। ਅਗਰ ਕੋਈ ਪਲੇਂਟ ਰਿਜੈਕਟ ਹੋ ਜਾਂਦੀ ਹੈ ਉਸਨੂੰ ਵੀ ਅਸੀਂ ਐਜ਼ ਅ ਡਿਕਰੀ ਕੰਸੀਡਰ ਕਰਾਂਗੇ, ਤੇ ਅਗਰ ਕੋਈ ਡਿਟਰਮੀਨੇਸ਼ਨ ਆਫ ਐਨੀ ਕੁਐਸਚਨ ਅੰਡਰ ਸੈਕਸ਼ਨ 144, ਸੈਕਸ਼ਨ 144 ਟਾਕਸ ਅਬਾਊਟ ਰੈਸਟੀਟਿਊਸ਼ਨ, ਠੀਕ ਹੈ, ਤੇ ਇਹ ਵੀ ਅਸੀਂ ਡਿਕਰੀ ਕੰਸੀਡਰ ਕਰਾਂਗੇ। ਨਾਰਮਲੀ ਅ ਡਿਕਰੀ ਮੀਨਸ ਦ ਕੋਰਟਸ ਫਾਈਨਲ ਡਿਸੀਜਨ ਔਨ ਦ ਰਾਈਟਸ ਆਫ ਦ ਪਾਰਟੀਜ਼ ਇਨ ਅ ਸੂਟ, ਠੀਕ ਹੈ। ਨਾਰਮਲੀ ਕੀ ਹੁੰਦਾ, ਡਿਕਰੀ ਦਾ ਮਤਲਬ ਕੀ ਹੁੰਦਾ ਹੈ ਕਿ ਜਦੋਂ ਕੋਰਟ ਆਪਣਾ ਫਾਈਨਲ ਡਿਸੀਜਨ ਦੇ ਦਿੰਦਾ ਹੈ ਕਿਸ ਔਨ ਦ ਰਾਈਟਸ ਆਫ ਦ ਪਾਰਟੀਜ਼, ਠੀਕ ਹੈ। ਪਲੀਜ਼ ਲਿਸਨ ਦਿਸ ਪੁਆਇੰਟ very carefully. It says, but the law also says, even though some things does not look like a decree, they should be treated as a decree, ਠੀਕ ਹੈ। ਚਾਹੇ ਕਈ ਚੀਜ਼ਾਂ ਡਿਕਰੀ ਨਹੀਂ ਲੱਗਦੀਆਂ ਬਟ ਉਸ ਨੂੰ ਅਸੀਂ ਡਿਕਰੀ ਹੀ ਕੰਸੀਡਰ ਕਰਾਂਗੇ। ਰਿਜੈਕਸ਼ਨ ਆਫ ਪਲੇਂਟ ਬੇਸਿਕਲੀ ਆਰਡਰ ਨੰਬਰ 7 ਰੂਲ 11 ਦੇ ਵਿੱਚ ਦਿੱਤੀ ਗਈ ਹੈ, ਠੀਕ ਹੈ। ਤੇ ਰਿਜੈਕਸ਼ਨ ਆਫ ਪਲੇਂਟ ਦੇ ਵਿੱਚ ਇਹ ਕਹਿੰਦੇ ਆ ਕਿ ਇਫ ਦ ਕੋਰਟ ਰਿਜੈਕਟਸ ਅ ਪਲੇਂਟ, ਠੀਕ ਹੈ, ਅਗਰ ਕੋਰਟ ਨੇ ਤੁਹਾਡੀ ਕੋਈ ਪਲੇਂਟ ਹੈ ਜਿਹੜੀ ਉਹ ਰਿਜੈਕਟ ਕਰਤੀ ਹੈ, ਬਟ then also we will consider it as a decree. Let's take an example for this. Judge says that you can't your case cannot continue because it is not maintainable, ठीक है। जज ने कहता कि ਤੁਹਾਡਾ ਕੇਸ ਕੰਟੀਨਿਊ ਨਹੀਂ ਹੋ ਸਕਦਾ ਕਿਉਂਕਿ ਇਹ ਮੇਨਟੇਨੇਬਲ ਨਹੀਂ ਹੈ। this is not a normal decree, ਠੀਕ ਹੈ, ਇਹ ਨਾਰਮਲ ਡਿਕਰੀ ਨਹੀਂ ਹੈ। ਕਿਉਂਕਿ ਨਾਰਮਲ ਡਿਕਰੀ ਕੀ ਹੁੰਦੀ ਹੈ ਜਿਹਦੇ ਚ ਐਟ ਦ ਐਂਡ ਇੱਕ ਰਿਜ਼ਲਟ ਨਿਕਲਦਾ ਹੈ, ਠੀਕ ਹੈ, ਫਾਈਨਲੀ ਕੇਸ ਜਿਹੜਾ ਹੈ ਉਹ ਐਂਡ ਹੋ ਜਾਂਦਾ ਹੈ, ਬਟ ਇਸ ਕੇਸ ਦੇ ਵਿੱਚ ਇਦਾਂ ਨਹੀਂ ਹੋਇਆ। ਇਹਦੇ 'ਚ ਕੀ ਹੈ, ਕੋਰਟ ਨੇ ਕਿਹਾ ਕਿ ਤੁਹਾਡਾ ਜਿਹੜਾ ਕੇਸ ਹੈ ਉਹ ਕੰਟੀਨਿਊ ਨਹੀਂ ਹੋ ਸਕਦਾ ਕਿਉਂਕਿ ਉਹ ਮੇਨਟੇਨੇਬਲ ਨਹੀਂ ਹੈਗਾ, ਬਟ ਲਾਅ ਸੇਜ਼ ਟ੍ਰੀਟ ਇਟ ਲਾਈਕ ਡਿਕਰੀ, ਇਸ ਨੂੰ ਐਜ਼ ਅ ਡਿਕਰੀ ਟ੍ਰੀਟ ਕਰੋ, ਠੀਕ ਹੈ। ਸੋ ਮਤਲਬ ਕਿ ਕਹਿਣ ਦਾ ਮਤਲਬ ਹੈ ਕਿ ਹੁਣ ਕੋਰਟ ਇਸ ਨੂੰ ਐਜ਼ ਅ ਡਿਕਰੀ ਕਿਉਂ ਟ੍ਰੀਟ ਕਰੇਗਾ, ਰਿਜੈਕਸ਼ਨ ਆਫ ਪਲੇਂਟ ਨੂੰ ਕੋਰਟ ਐਜ਼ ਅ ਡਿਕਰੀ ਕਿਉਂ ਟ੍ਰੀਟ ਕਰੇਗਾ, ਸੋ ਦੈਟ ਯੂ ਕੁਡ ਫਾਈਲ ਅਪੀਲ ਅਗੇਂਸਟ ਯੋਰ ਰਿਜੈਕਸ਼ਨ, ਠੀਕ ਹੈ। ਜਿੱਦਾਂ ਹੀ ਤੁਹਾਡੀ ਜਿਹੜੀ ਪਲੇਂਟ ਹੈ ਉਹ ਰਿਜੈਕਟ ਹੋ ਗਈ ਹੈ ਤਾਂ ਤੁਸੀਂ ਉਹਦੇ ਲਈ ਇੱਕ ਪਲੇਂਟ ਫਾਈਲ ਕਰ ਸਕੋ, ਇਸ ਕਰਕੇ ਇਸ ਨੂੰ ਅਸੀਂ ਐਜ਼ ਅ ਡਿਕਰੀ ਕੰਸੀਡਰ ਕਰਾਂਗੇ, ਠੀਕ ਹੈ। ਤੇ ਰਿਜੈਕਸ਼ਨ ਇਹੀ ਕਹਿ ਰਿਹਾ ਕਿ ਜਿਹੜੀ ਰਿਜੈਕਸ਼ਨ ਆਫ ਪਲੇਂਟ ਹੈ ਇਸ ਨੂੰ ਵੀ ਅਸੀਂ ਡਿਕਰੀ ਹੀ ਕੰਸੀਡਰ ਕਰਾਂਗੇ। ਦੂਜੀ ਚੀਜ਼ ਇਸਨੇ ਕਹੀ ਹੈ ਕਿ ਅੰਡਰ ਸੈਕਸ਼ਨ 144 ਦੀ ਗੱਲ ਕਰੀਏ, ਸੈਕਸ਼ਨ 144 ਟਾਕਸ ਅਬਾਊਟ ਰੈਸਟੀਟਿਊਸ਼ਨ, ਠੀਕ ਹੈ। To understand this, let's take an example. Suppose court A ने बोलिया there are two courts, ठीक है, court A and court B. Court A ने कहा है कि court A orders you that pay rupee 1 lakh to person X, ठीक है, ਤੇ ਤੁਸੀਂ pay ਵੀ ਕਰ ਦਿੰਦੇ ਹੋ, but later higher court ਜਿਹੜਾ ਹੈ ਇਸ ਨੂੰ ਕੈਨਸਲ ਕਰ ਦਿੰਦਾ ਹੈ ਡਿਕਰੀ ਨੂੰ ਤੇ ਕਹਿੰਦਾ ਹੈ X ਜਿਹੜਾ ਸੀਗਾ ਉਹ ਇੰਟਾਈਟਲ ਨਹੀਂ ਸੀ, ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਹੋ, ਠੀਕ ਹੈ। ਹੁਣ ਹਾਇਰ ਕੋਰਟ ਨੇ ਇਹ ਜਿਹੜਾ ਡਿਕਰੀ ਪਾਸ ਕਰਤੀ ਕਿ ਤੁਸੀਂ ਆਪਣੇ ਜਿਹੜੇ ਪੈਸੇ ਤੁਸੀਂ ਦਿੱਤੇ ਸੀਗੇ ਲੋਅਰ ਕੋਰਟ ਦੇ ਜਾਂ ਕੋਰਟ A ਦੇ ਕਹਿਣ ਤੇ ਤੁਸੀਂ ਉਹ ਆਪਣੇ ਪੈਸੇ ਵਾਪਸ ਲੈ ਸਕਦੇ ਹੋ, ਬਟ ਨਾਓ ਹਾਊ ਯੂ ਵਿਲ ਟੇਕ ਦੈਟ ਮਨੀ ਬੈਕ, ਤੁਸੀਂ ਆਪਣੇ ਪੈਸੇ ਵਾਪਸ ਲਓਗੇ ਕਿਵੇਂ। ਸੋ ਫॉर ਦਿਸ ਯੂ ਵਿਲ ਅਪਲਾਈ ਟੂ ਗੈਟ ਯੋਰ ਮਨੀ ਬੈਕ। ਹੁਣ ਤੁਸੀਂ ਅਪਲਾਈ ਕਿਵੇਂ ਕਰੋਗੇ, ਯੂ ਵਿਲ ਅਪਲਾਈ ਅੰਡਰ ਸੈਕਸ਼ਨ 144 ਆਫ ਰੈਸਟੀਟਿਊਸ਼ਨ, ਠੀਕ ਹੈ। ਸੈਕਸ਼ਨ 144 ਦੇ ਅੰਡਰ ਤੁਸੀਂ ਅਪਲਾਈ ਕਰੋਗੇ ਆਪਣੇ ਪੈਸੇ ਵਾਪਸ ਲੈਣ ਲਈ। ਜਿਹੜਾ ਕੋਰਟ ਦਾ ਡਿਸੀਜਨ ਸੀਗਾ ਔਨ ਦਿਸ ਰੀਫੰਡ ਇਸ਼ੂ, ਇਸ ਨੂੰ ਅਸੀਂ ਐਜ਼ ਅ ਡਿਕਰੀ ਟ੍ਰੀਟ ਕਰਾਂਗੇ, ਕਿਉਂ, ਸੋ ਦੈਟ ਯੂ ਕੈਨ ਫਾਈਲ ਐਨ ਅਪੀਲ ਇਫ ਯੂ ਆਰ ਅਨਹੈਪੀ, ਠੀਕ ਹੈ, ਤਾਂ ਕਿ ਤੁਸੀਂ ਇੱਕ ਅਪੀਲ ਫਾਈਲ ਕਰ ਸਕੋ ਕਿ ਕਿਉਂਕਿ ਤੁਸੀਂ ਆਪਣੇ ਜਿਹੜੇ ਪੈਸੇ ਹੈ ਉਹ ਵਾਪਸ ਲੈਣੇ ਹੈ। ਤੇ ਇਨ ਸ਼ਾਰਟ ਜਿਹੜਾ ਸੈਕਸ਼ਨ 2 ਕਲੌਜ਼ 2 ਹੈ ਇਹ ਡਿਫਾਈਨ ਕਰਦਾ ਹੈ
मीनिंग ऑफ डिक्री ਨੂੰ ठीक है यही कहता है कि सैक्शन 2 क्लॉज 2 कहता है कि डिक्री ਜਿਹੜੀ है यह फॉर्मल एक्सप्रैशन है ऑफ एन एडजुडिकेशन ठीक है ਤੇ ਇਹ ਡਿਟਰਮਾਈਨ ਕਰਦਾ ਰਾਈਟਸ ਆਫ ਪਾਰਟੀਜ਼ ਨੂੰ ਇਹ ਪ੍ਰਾਇਮਰੀਲੀ ਪ੍ਰੀਲਿਮਿਨਰੀ ਵੀ ਹੋ ਸਕਦਾ ਹੈ ਤੇ ਫਾਈਨਲ ਵੀ ਹੋ ਸਕਦਾ ਹੈ ਪ੍ਰੀਲਿਮਿਨਰੀ ਡਿਕਰੀ ਉਹੀ ਹੁੰਦੀ ਹੈ ਜਿਹਦੇ ਚ ਕੋਰਟ ਸਿਰਫ ਰਾਈਟਸ ਡਿਸਾਈਡ ਕਰ ਦਿੰਦਾ ਹੈ ਲੇਕਿਨ ਫਾਈਨਲ ਡਿਸੀਜਨ ਕੇਸ ਦਾ ਪੈਂਡਿੰਗ ਹੁੰਦਾ ਹੈ ਫਾਈਨਲ ਡਿਕਰੀ ਉਹ ਹੁੰਦੀ ਹੈ ਜਿਹਦੇ ਚ ਕੋਰਟ ਦਾ ਫਾਈਨਲ ਡਿਸੀਜਨ ਆ ਜਾਂਦਾ ਹੈ ਤੇ ਤੇ ਕੇਸ ਐਂਡ ਹੋ ਜਾਂਦਾ ਹੈ ਠੀਕ ਹੈ ਤੇ ਉਹ ਤੋਂ ਬਾਅਦ ਇਟ ਸੇਜ਼ ਕਿ ਡੀਮਡ ਟੂ ਇਨਕਲੂਡ ਰਿਜੈਕਸ਼ਨ ਆਫ ਪਲੇਂਟ ਤੇ ਇਹ ਜਦੋਂ ਰਿਜੈਕਸ਼ਨ ਆਫ ਪਲੇਂਟ ਹੁੰਦੀ ਹੈ ਤੇ ਕੋਰਟ ਇਸ ਨੂੰ ਵੀ ਐਜ਼ ਅ ਡਿਕਰੀ ਟਰੀਟ ਕਰੇਗਾ ਸੋ ਦੈਟ ਤੁਸੀਂ ਹਾਇਰ ਕੋਰਟ ਦੇ ਵਿੱਚ ਅਪੀਲ ਫਾਈਲ ਕਰ ਸਕੋ ਫॉर योर ਰਿਜੈਕਸ਼ਨ ਆਫ ਪਲੇਂਟ ਸੈਕੰਡਲੀ ਸੈਕਸ਼ਨ 144 ਜਿਹੜਾ ਕਿ ਰੈਸਟੀਟਿਊਸ਼ਨ ਦੀ ਗੱਲ ਕਰਦਾ ਹੈ ਤੁਸੀਂ ਇਸ ਨੂੰ ਵੀ ਐਜ਼ ਅ ਡਿਕਰੀ ਕੰਸੀਡਰ ਕਰੋਗੇ ਰੀਜ਼ਨ ਇਜ਼ ਸੇਮ ਤਾਂ ਕਿ ਤੁਸੀਂ ਅਪੀਲ ਫਾਈਲ ਕਰ ਸਕੋ ਐਜ਼ ਯੂ ਆਰ ਨਾਟ ਹੈਪੀ ਵਿਦ ਦ ਡਿਸੀਜਨ ਆਫ ਦ ਲੋਅਰ ਕੋਰਟ ਠੀਕ ਹੈ ਬਟ ਹੁਣ ਉਹ ਅੱਗੇ ਕੀ ਕਹਿ ਰਿਹਾ ਹੈ ਇਟ ਇਜ਼ ਸੇਇੰਗ ਦੈਟ ਬਟ ਸ਼ੈਲ ਨਾਟ ਇਨਕਲੂਡ ਹੁਣ ਡਿਕਰੀ ਜਿਹੜਾ ਹੈ ਕਿਆ ਨਹੀਂ ਇਨਕਲੂਡ ਕਰਦੀ ਸ਼ੈਲ ਨਾਟ ਇਨਕਲੂਡ any adjudication from which an appeal lies as an appeal from an order or any order of dismissal for dispute ਹੁਣ इन दोनों points ਦਾ ਮਤਲਬ ਕੀ ਹੈ let's understand them one by one ਪਹਿਲਾ point ਗੱਲ ਕਰਦਾ ਹੈ any decision which is treated as an order ਕੋਈ ਕੋਰਟ ਦਾ ਡਿਸੀਜਨ ਹੈ ਜਿਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਉਸ ਨੂੰ ਐਜ਼ ਅ ਆਰਡਰ ਟਰੀਟ ਕਰਾਂਗੇ ਠੀਕ ਹੈ ਇਟ ਸੇਜ਼ ਸਮ ਕੋਰਟ ਡਿਸੀਜਨਸ ਆਰ ਕਾਲਡ ਆਰਡਰਸ ਨਾਟ ਡਿਕਰੀ ਕੋਰਟ ਦੇ ਕਈ ਡਿਸੀਜਨ ਇਦਾਂ ਦੇ ਹੁੰਦੇ ਆ ਜਿਹਨੂੰ ਅਸੀਂ ਸਿਰਫ ਆਰਡਰ ਕੰਸੀਡਰ ਕਰਾਂਗੇ ਡਿਕਰੀ ਟਰੀਟ ਨਹੀਂ ਕਰਾਂਗੇ ਠੀਕ ਹੈ ਡਿਕਰੀ ਕੰਸੀਡਰ ਨਹੀਂ ਕਰਾਂਗੇ ਐਗਜ਼ਾਮਪਲ ਇਫ ਅ ਜੱਜ ਗਿਵਸ ਯੂ ਐਨ ਆਰਡਰ ਫॉर ਟੈਂਪਰੇਰੀ ਇੰਜੰਕਸ਼ਨ ਜੱਜ ਤੁਹਾਨੂੰ ਆਰਡਰ ਦੇ ਦਿੰਦਾ ਹੈ ਅੰਡਰ ਟੈਂਪਰੇਰੀ ਇੰਜੰਕਸ਼ਨ ਕਿ ਇਸ ਟਰੀ ਨੂੰ ਤੁਸੀਂ ਕੱਟ ਨਹੀਂ ਕਰਨਾ ਜਦੋਂ ਤੱਕ ਕੇਸ ਖਤਮ ਨਹੀਂ ਹੁੰਦਾ ਠੀਕ ਹੈ ਤੇ ਇਹ ਕੀ ਹੈ ਇੱਕ ਆਰਡਰ ਹੈ ਇਹ ਡਿਕਰੀ ਨਹੀਂ ਹੈ ਤੇ ਇਸ ਨੂੰ ਅਸੀਂ ਆਰਡਰ ਹੀ ਕੰਸੀਡਰ ਕਰਾਂਗੇ ਇਸ ਨੂੰ ਅਸੀਂ ਡਿਕਰੀ ਕੰਸੀਡਰ ਨਹੀਂ ਕਰਾਂਗੇ ਬਿਕੋਜ਼ ਇਟ ਇਜ਼ ਨਾਟ ਦ ਫਾਈਨਲ ਡਿਸੀਜਨ ਆਫ ਦ ਕੇਸ ਇਹ ਇੱਕ ਫਾਈਨਲ ਡਿਸੀਜਨ ਨਹੀਂ ਹੈ ਕੇਸ ਦਾ ਆਹ ਸਿਰਫ ਇਟਸ ਓਨਲੀ ਅ ਸਟੈਪ ਇਨ ਬਿਟਵੀਨ ਠੀਕ ਹੈ ਦੂਜਾ ਇਟਸ ਸੇਇੰਗ ਐਨੀ ਆਰਡਰ ਆਫ ਡਿਸਮਿਸਲ ਫॉर डिफॉल्ट It means if the plaintiff does not come to court or does not take step to continue the case, the judge may dismiss the case. ਇਹਦਾ ਮਤਲਬ ਹੈ ਕਿ ਅਗਰ ਕੋਈ plaintiff ਹੈ ਠੀਕ ਹੈ ਕੋਈ ਪਰਸਨ ਹੈ ਉਸਨੇ ਕੇਸ ਫਾਈਲ ਕੀਤਾ ਲੇਕਿਨ ਉਹ ਕੋਰਟ 'ਚ ਆਂਦਾ ਹੀ ਨਹੀਂ ਹੈ ਜਾਂ ਫਿਰ ਹੀ ਇਜ਼ ਨਾਟ ਟੇਕਿੰਗ ਐਨੀ ਸਟੈਪ ਟੂ ਕੰਟੀਨਿਊ ਦ ਕੇਸ ਤਾਂ ਜਿਹੜਾ ਜੱਜ ਨੇ ਉਹ ਕੀ ਕਰਨਗੇ ਹੀ ਵਿਲ ਡਿਸਮਿਸ ਦ ਕੇਸ ਫॉर ਐਨ ਐਗਜ਼ਾਮਪਲ ਏ ਫਾਈਲਸ ਅ ਕੇਸ ਅਗੇਂਸਟ ਬੀ ਏ ਨੇ ਬੀ ਦੇ ਅਗੇਂਸਟ ਕੇਸ ਫਾਈਲ ਕੀਤਾ ਹੀਅਰਿੰਗ ਜਿਸ ਦਿਨ ਹੀਅਰਿੰਗ ਸੀਗੀ ਉਸ ਦਿਨ ਉਹ ਆਇਆ ਹੀ ਨਹੀਂ ਇਹ ਕੇਸ ਫਾਈਲ ਤਾਂ ਕਰਤਾ ਬਟ ਹੀਅਰਿੰਗ ਦੇ ਦਿਨ ਉਹ ਆਇਆ ਹੀ ਨਹੀਂ ਤੇ ਜੱਜ ਕੀ ਕਰਨਗੇ ਹੀ ਵਿਲ ਡਿਸਮਿਸ ਦ ਸੂਟ ਦਿਸ ਇਜ਼ ਨਾਟ ਅ ਡਿਕਰੀ ਹੁਣ ਇਹ ਡਿਕਰੀ ਨਹੀਂ ਕੰਸੀਡਰ ਕਰੀ ਜਾਏਗੀ ਕਿਉਂਕਿ ਜੱਜ ਡਿਡ ਨਾਟ ਡਿਸਾਈਡ ਇਟ who is right or wrong ਜੱਜ ਨੇ ਇਹ ਨਹੀਂ ਡਿਸਾਈਡ ਕੀਤਾ ਕਿ ਕੌਣ ਰਾਈਟ ਹੈ ਔਰ ਕੌਣ ਰੋਂਗ ਹੈ the case ended only because of the absence not on merits ਠੀਕ ਹੈ ਕੇਸ ਜਿਹੜਾ ਹੈ ਕਿਵੇਂ ਐਂਡ ਹੋਇਆ ਐਬਸੈਂਸ ਦੇ ਕਾਰਨ ਐਂਡ ਹੋਇਆ ਨਾ ਕਿ ਮੈਰਿਟਸ ਦੇ ਕਾਰਨ ਐਂਡ ਹੋਇਆ ठीक है so this was all about the meaning of decree and definition of decree under section 2 clause 2 let's take an overview meaning of decree it says that ਜਿਹੜੀ decree ਹੁੰਦੀ ਹੈ decree final decision ਹੁੰਦੀ ਹੈ court ਦਾ on the rights of the parties ठीक है और इट इज़ नॉट एन ओरल डिसीजन ਇਹ ਇੱਕ ओरल डिसीजन नहीं ਹੁੰਦੀ ਇਹ ਫਾਰਮਲੀ ਰਿਟਨ ਡਿਕਲੇਰੇਸ਼ਨ ਹੁੰਦੀ ਹੈ ਬਾय द ਕੋਰਟ ਸੋ ਅਸੀਂ ਕਹਿ ਸਕਦੇ ਹਾਂ ਕਿ ਡਿਕਰੀ ਜਿਹੜੀ ਬੇਸਿਕਲੀ ਇਟਸ ਐਨ ਐਂਡ ਪ੍ਰੋਡਕਟ ਠੀਕ ਹੈ ਤੇ ਡੈਫੀਨੇਸ਼ਨ ਜਿਹੜੀ ਹੈ ਡਿਕਰੀ ਦੀ ਸੈਕਸ਼ਨ 2 ਕਲੌਜ਼ 2 ਦੇ ਵਿੱਚ ਦਿੱਤੀ ਗਈ ਹੈ ਤੇ ਇਹ ਕਹਿੰਦੇ ਆ ਕਿ ਜਿਹੜੇ ਐਡਜੂਡੀਕੇਸ਼ਨ ਹੁੰਦੀ ਹੈ ਕੋਰਟ ਦੀ ਜਿਹੜਾ ਡਿਸੀਜਨ ਹੁੰਦਾ ਹੈ ਕੋਰਟ ਦਾ ਉਸ ਨੂੰ ਅਸੀਂ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ ਪਹਿਲਾ ਡਿਕਰੀ ਤੇ ਦੂਜਾ ਆਰਡਰ ਸੈਕਸ਼ਨ 2 ਕਲੌਜ਼ 2 ਡਿਕਰੀ ਨੂੰ ਡਿਫਾਈਨ ਕਰਦਾ ਤੇ ਇਹ ਕਹਿੰਦਾ ਹੈ ਕਿ ਇਹ ਇੱਕ ਫਾਰਮਲ ਐਕਸਪ੍ਰੈਸ਼ਨ ਹੈ ਐਡਜੂਡੀਕੇਸ਼ਨ ਦਾ ਤੇ ਇਹ ਡਿਟਰਮਾਈਨ ਕਰਦਾ ਹੈ ਰਾਈਟਸ ਆਫ ਦ ਪਾਰਟੀਜ਼ ਨੂੰ ਤੇ ਇਹ ਪ੍ਰੀਲਿਮਿਨਰੀ ਤੇ ਫਾਈਨਲ ਹੋ ਸਕਦੀ ਹੈ ਡਿਕਰੀ ਪ੍ਰੀਲਿਮਿਨਰੀ ਤੇ ਫਾਈਨਲ ਹੋ ਸਕਦੀ ਹੈ ਪ੍ਰੀਲਿਮਿਨਰੀ ਦਾ ਮਤਲਬ ਹੁੰਦਾ ਹੈ ਕਿ ਜਿਹਦੇ 'ਚ ਰਾਈਟਸ ਡਿਸਾਈਡ ਕਰ ਦਿੰਦਾ ਹੈ ਕੋਰਟ ਲੇਕਿਨ ਹਜੇ ਕੋਰਟ ਦੀ ਪ੍ਰੋਸੀਡਿੰਗਸ ਜਿਹੜੀਆਂ ਹੈ ਉਹ ਪੈਂਡਿੰਗ ਹੁੰਦੀਆਂ ਫਾਈਨਲ ਡਿਸੀਜਨ ਨਹੀਂ ਆਇਆ ਹੁੰਦਾ ਫਾਈਨਲ ਡਿਕਰੀ ਦਾ ਮਤਲਬ ਹੁੰਦਾ ਹੈ ਕਿ ਜਦੋਂ ਕੋਰਟ ਦੀ ਸਾਰੀ ਪ੍ਰੋਸੀਡਿੰਗਸ ਖਤਮ ਹੋ ਗਈ ਹੈ ਤੇ ਕੋਰਟ ਨੇ ਫਾਈਨਲ ਡਿਸੀਜਨ ਦੇਤਾ ਇਸ ਨੂੰ ਅਸੀਂ ਫਾਈਨਲ ਡਿਕਰੀ ਕਹਾਂਗੇ ਤੇ ਇਹ ਕਹਿੰਦੇ ਆ ਕਿ ਜਿਹੜਾ ਡਿਕਰੀ ਹੈ ਇਹ ਰਿਜੈਕਸ਼ਨ ਆਫ ਪਲੇਂਟ ਇਨਕਲੂਡ ਕਰਦੀ ਹੈ ਤੇ ਸੈਕਸ਼ਨ 144 ਜਿਹੜਾ ਕਿ ਰੈਸਟੀਟਿਊਸ਼ਨ ਦੀ ਗੱਲ ਕਰਦਾ ਇਹ ਵੀ ਡਿਕਰੀ ਮੰਨਿਆ ਜਾਏਗਾ ਮਤਲਬ ਅਗਰ ਤੁਹਾਡੀ ਜਿਹੜੀ ਪਲੇਂਟ ਹੈ ਉਹ ਰਿਜੈਕਟ ਹੋ ਜਾਂਦੀ ਹੈ ਤੇ ਉਸ ਨੂੰ ਵੀ ਅਸੀਂ ਐਜ਼ ਅ ਡਿਕਰੀ ਕੰਸੀਡਰ ਕਰਾਂਗੇ ਵੇਅਰ ਐਜ਼ ਸੈਕਸ਼ਨ 144 ਰੈਸਟੀਟਿਊਸ਼ਨ ਨੂੰ ਵੀ ਅਸੀਂ ਡਿਕਰੀ ਕੰਸੀਡਰ ਕਰਾਂਗੇ ਬਟ ਸ਼ੈਲ ਨਾਟ ਇਨਕਲੂਡ ਕੀ ਨਹੀਂ ਇਨਕਲੂਡ ਕਰਦੀ ਡਜ਼ ਨਾਟ ਇਨਕਲੂਡ ਐਨੀ ਐਡਜੂਡੀਕੇਸ਼ਨ ਫਰਮ ਵਿਚ ਐਨ ਅਪੀਲ ਲਾਈਜ਼ ਐਜ਼ ਐਨ ਅਪੀਲ ਫਰਮ ਐਨ ਆਰਡਰ ਮਤਲਬ ਕਈ ਕੋਰਟ ਦੇ ਡਿਸੀਜਨ ਆਰਡਰ ਹੁੰਦੇ ਆ ਉਹ ਡਿਕਰੀ ਨਹੀਂ ਕੰਸੀਡਰ ਕੀਤੇ ਜਾ ਸਕਦੇ ਦੂਜੀ ਚੀਜ਼ ਉਹਨਾਂ ਨੇ ਕਿਹਾ ਕਿ ਐਨੀ ਆਰਡਰ ਫॉर डिसमिसल ऑफ द डिस्प्यूट ਕਿ ਅਗਰ ਕੋਈ ਵੀ ਪਾਰਟੀ ਹੈ ਉਹ ਕੋਰਟ ਦੇ ਵਿੱਚ ਨਹੀਂ ਆਂਦੀ ਐਟ ਦ
टाइम ऑफ हियरिंग या फिर कोई भी इट डजंट टेक एनी स्टैप टू ਕੰਟੀਨਿਊ ਦਾ ਕੇਸ, ਤਾਂ ਜਿਹੜੇ ਜੱਜ ਹੈ ਉਹ ਕੋਰਟ ਨੂੰ ਉਹ ਕੇਸ ਨੂੰ ਡਿਸਮਿਸ ਕਰ ਦੇਣਗੇ। ਤੇ ਇਹਨਾਂ ਨੂੰ ਵੀ ਅਸੀਂ ਡਿਕਰੀ ਨਹੀਂ ਮੰਨਾਂਗੇ, ਕਿਉਂਕਿ ਇਹਦੇ 'ਚ ਕੋਈ ਰਾਈਟ ਜਿਹੜੀ ਹੈ ਡਿਸਾਈਡ ਨਹੀਂ ਕੀਤੀ ਗਈ। ਕੌਣ ਰਾਈਟ ਹੈ ਕੌਣ ਰੋਂਗ ਹੈ ਇਹ ਵੀ ਡਿਸਾਈਡ ਨਹੀਂ ਕੀਤਾ ਗਿਆ। ਕੋਰਟ ਕੇਸ ਜਿਹੜਾ ਹੈ ਉਹ ਐਂਡ ਐਬਸੈਂਸ ਬੇਸਿਸ ਤੇ ਹੋਇਆ, ਨਾ ਕਿ ਮੈਰਿਟ ਬੇਸਿਸ ਤੇ ਦਿਸ ਵਾਜ਼ ਆਲ ਅਬਾਊਟ ਡੈਫੀਨੇਸ਼ਨ ਆਫ ਡਿਕਰੀ ਸੈਕਸ਼ਨ 2 ਕਲੌਜ਼ 2। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਤੇ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਸੈਕੰਡਲੀ ਇਫ ਯੂ ਵਾਂਟ PDF ਨੋਟਸ ਫॉर योर semester एग्जाम्स ਤੇ ਤੁਸੀਂ ਉਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। Let's meet in the next lecture with the topic elements of decree. Till then, take care. Bye bye.